आहो तेन तो हर बारी मैं गलत लगती हाँ। महिंदर च पता नहीं यहोजा की है जेड़ा तेन मेरे च नहीं दिसदा। हर औरत ना पहला आपके घर बारे सोचती होंगी है फिर दूजा बारे सोचती है। माड़ा मोटा खाने च पा लिया कर। चंगा ना मन मेरी गल, मेरी गल ना कन्न खोल के सुन लै। मैं रिश्ता नहीं लेंदी। जे तू जिद की मैं तेना चक के चुनी पेकिया नू बग जू। कर ली फिर आदि मर्जिया। ओहो बड़ा दिमाग खराब करे इन्होंने यार। ओहो हूं कुछ ना कुछ तो करना ही पेगा। बाहर तो मेरा लक्की ने जी ने हराम करता ते घरे तू करी बैठी है। ले आ बनी ना जी गल हूं ना तुसी जेठ जी नाल गल कर लो। जे मैं कहूंगी तो उन्होंने मेरा यकीन नहीं मानना। ते बाकी रही गल लक्की दी, लक्की नाल मैं आपे गल कर लू। हूं मैं आपे समझा लूंगी। वह गल तुसी मेरे ते छड़ दो। यार ठीक है फिर मैं उन्होंने गल करदा। उन्होंने तो मैं मनाई लूंगा। बाकी सिरे गल रही लक्की दी, लक्की नाल तू देख ली हूं। ठीक है जी ठीक है। चल फिर मैं हूं चल दांगा। हाँ चल करो तुसी गल उन्होंने। मुंडा भेजा सी छुट्टी भी नहीं आई नहीं है। वो आ जा छुटिया तेनू डीकी जांदा सी मैं। हाँ दस भाई किवें बुलाया सी। गल ऐ है अपनी एक बजे बारी है पानी दी। खाल पिया समाज नाला। जे रवि हुंदा तां समाज बंदा इसी मैं तां ही डीकदा सी। तेनू वी आवें छोटा तां खाल समार लईए। ना रवि कित्थे आ जा। रवि तो आपके दोस्तों नाल अंबरसर भग गया। अच्छा चल कोई गल नहीं फिर ऐ कर फिर आप चल ही करते हैं। फिर तो हाँ आप दोनों चलते हैं तो फिर आप समार लाँगे चल के। चल फिर एक दा की एक तो हूँ बज जूगा। हो चल वो बाद च आप औखे हो जावे। पानी बड़ा टुटता गा। पानी भी टुटता ना बारी फिर हूँ टाइम थोड़ा जी अपने को। चल फिर ले भाई तू ऐ कर उधरों लग जा। आहो तू इधर पासों लग जा। मैं इधरों लग जाना गा। लपेट दे दावा दावा होर मेरे साले दे दा तू पी ला लहू। ओ कादे गुस्सा लाई है ना की बिगाड़ता तेरा इने। ओहो ओ इत्थे इने लहू पी लिया। ओ घरे घर आले लहू पी लैंदी है। होर मैं हुण दस की करा। तेरा हुण ए ना खून पीणगे होर कौन पीऊ। गोरा चिट्टा तू जमैन पे अपने टब्बर वर्गा है। भाई तू कदो मुखाओ करी जाना। हुण तां दाड़ी भी चिट्टी होण नूं पई है। नहीं मैं मखाओ नहीं करदा तां मैनूं पता तू तां हले भी गोरा चिट्टा जवान पै। चाहे आपां अज रिश्ता लै लईए तैनूं। लै लै हुण मैं इस उम्र च रिश्ता लऊंगा। नहीं हले तू बहुत कायम पै फस्ट क्लास नौजवान पै आटा कट्टा। लै ओ भाई तू तां उही जवाकां वाली गल्लां करी जांदा गा। हुण अपना जवाक व्याहुण दा टाइम आ। तू जदों गल छेड़दा ना जवाकां दी गल छेड़ना ना आपे व्याह होजू उहनां दा ना फिकर कर तू। लै हुण टाइम है हुण छेड़ लैना गल। लै हुण पुछदा इहनूं मैं। ओ भाई उरे गल सुन मेरी बैठ माड़ा जा। हाँ दस। वो मैं तेनूं ऐ कहिंदा सी आपां रवि दा रिश्ता ना कर दईए। दिल तां बथेरा करदा छोटे कोई टिकाणा नहीं मिलदा। तेनूं छोटे पता ही है घर दे हालातां दे। रवि तां बथेरे हथ पैर मारदा कोई नौकरी नहीं मिलदी। भाई कुड़ी हैगी निगाह च जे तूं कहे ना फिर तां आपां गल चला लैंदे आ। नौकरी तां आपे बाद च मिलदी रहूगी। अच्छा तू देख ली कुड़ी कित्थों दी है। ओहो भाई बंदे अपने जान पछाण वाले ही है। ठीक है पढ़िया लिखा मुंडा भाल दे। ओहो ते नाले तैनूं पता ही है अपने रवि नालों पढ़िया लिखा मुंडा कौन होगा। तेरी गल तां इह ठीक है छोटिया। जे तैनूं इह गल पसंद है ना ते उहनां नूं चंगी तरह तू जानना है तां मैनूं कोई इतराज़ नहीं। ना तेरी हाँ गी। मेरी तां हाँ है जदों तैनूं सारी गल्लबात दा पता है। तूं सारी गल्लबात उहनां नाल करी है ते मेरी तां तेरी हाँ च हाँ है। चल ठीक है फिर जे तेरी हाँ गी आपां गल तोर लैने। हाँ गल गां वधा तोर लै गल। बस मुंडे नर्म भालदे सी अपने तैनूं पता ही है रवि नाल दा मुंडा नर्म किहड़ा होगा। वो तो ठीक है जिहड़ी गलबात अपने घरे है भी तैनूं हालातां दा तां पता है। ये तू सारी गल दा तैनूं पता है गाहड़े नूं तां नहीं पता। भाई ये गल तू मेरे ते छड़ दे। हाँ मैं जाना मेरा कम जाने। ठीक है ठीक है ठीक है चल कोई गल नहीं मैं तोरदा फिर उन्हां नाल गल। हाँ गल तोर जे कम हो जाए फिर आपां नूं होर की चाहीदा। ठीक है हैं ते ऐ करांगे मैं तैनूं कुड़ी दी लिया के ना फोटो दिखा दूंगा। फोटो तो ले आपां तां देख ही लवांगे फिर रवि नूं भी जरूरी है फोटो दिखाउणी। चल कोई नहीं फिर मैं फोटो लिया के ना तुहानूं कहिंदा फोटो दिखा दा। हाँ हाँ ये कम कर तू। ठीक है ये तो कम तो वधिया मिलिया उस बंदे नूं। लै हुण आपां कम जा नबेड़ लईए। आ कम किन्ना पिया अपना हले। चल ये नबेड़ दे फिर। होर चल ठीक है फिर चल।
आता बन गई ना गल चल जी उन्हें गल कही सी लै हूँ वह भी हो गई चल रिश्ता फिर आप इधर ही करा दें बेबे हाँ पुत की करी जानी है कुछ नहीं बस सफाई जी कर दी काम सी एक हाँ दस पुत्र वो मेरे लिए अज ना जाएंगे अर्गे अमृतसर जाते हैं तो मेरा भी इरादा है मैं बगजा नाल अच्छा पुत बगता जा मैं तेन जमा नहीं रोक दी पर आपके प्यो तो पूछ ली फिर तू वो कहता भी आपकी मर्जी कर दो मैं तो पूछता नहीं मुंडा चल मैं पूछ लेना ਉਹਨੂੰ ਪੁੱਛਣਾ ਚਲ ਮੇਰੇ ਲੀੜੇ ਪਾ ਦੇ ਹਾਂ ਮੈਂ ਫੇਰ ਹੀ ਪਾਉਂਗਾ ਬਾਜ ਮਾਰਦੀ ਮੈਂ ਤਾਂ ਪਾ ਦੂੰ ਕੱਪੜੇ ਤੇਰੇ ਕੋਈ ਗੱਲ ਨਹੀਂ ਚਲ ਚੰਗਾ ਜੀ ਉਹ ਹਾਂ ਕਰ ਦੂਗਾ ਤਾਂ ਪਾ ਦੇ ਮੈਨੂੰ ਕੀ ਇਤਰਾਜ਼ ਹੈਗਾ ਜਾਂਦੇ ਹੀ ਹੁੰਦਾ ਅੱਜ ਕੱਲ੍ਹ ਇਹ ਉਮਰ ਦੇ ਜਵਾਕ ਕੋਈ ਗੱਲ ਨਹੀਂ ਜਾ ਆਉਂਦੇ ਬਾਪੂ ਹਾਂ ਭਾਈ ਦੱਸ ਕੀ ਕਰੀਏ ਨਾ ਕੁਛ ਨਹੀਂ ਬਸ ਤੂੰ ਨੰਬਰ ਦਾ ਲਾਉਂਦਾ ਸੀ ਕਿਸੇ ਨੂੰ ਹਾਂ ਤੂੰ ਦੱਸ ਕੀ ਗੱਲ ਹੈ ਮੈਂ ਤਾਂ ਕਹਿੰਦੇ ਬਾਪੂ ਯਾਰ ਮੈਂ ਅੰਮ੍ਰਿਤਸਰ ਜਾਣਾ ਸੀਗਾ ਮੁੰਡਿਆਂ ਨਾਲ ਜਾਂਗੇ ਅਰਗੇ ਨਾਲ ਵਗ ਜਾ ਮੈਂ अमृतसर तो जाना सीगा अपना खाल खूल समारन वाला तेन पता तो है पानी की बारी है पहला मैं समारता सीगा हूँ चाचे लाड़ी कोई ना तो एक दिन की हूँ एक दिन पिछों बग जो हूँ वो सारे जानते इकट्ठे उन्होंने सुती है कम कुम तो लगे हुए ना चल मैं तेरे चाचे ले जाऊँ ए दस तेरी बेबी ने पूछ लिया पूछ लिया वह कहीं बापू पुछ लिया कहीं वजिए जाया चल अच्छा होर गल सुन एक तो मोबाइल वगैरह आपका सामभ के रखी ना ना कोई नहीं ते दूजी ना किसी शरारत आले मुंडे नाल रली शरारत ना करियो ना ना बापू शरारत की करनी इहदा मत्था टेक के बस धार्मिक थां ते जाने पुत उत्थे जाओ जरूर मैं नहीं हटाउंदा ठीक है ठीक है ते टाइम ना मुड़ियो चंगा ठीक है ते पैसे देना थोड़े पैसे ले जा हाल है कुछ उत्थे गोलक च पा दी लंगर पानी छकेगा जेड़ा ना ना कोई ना है देख दू करा के आऊंगा मैं हाँ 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 मेरा पुत्र जेड़ी गल मैं तेनू कही है ध्यान रखी चंगा ना कोई ना ते चाची नू लई चंगा खाल हाँ ओह ले ले चंगा ओह हथ नहीं चलांगे यार हां मैं करी हां लक्की चल मैं तेरे बाद च गल करदा ओए आ जा आ जा भाभी आ जा दो ठीक है ठीक है हां मैं तो भाई तेरे नाल गल करन आई सी किवें देख गल सुन मेरी जेड़ा तू रिश्ता कराया सी मैं तो ओदे बारे आई हां देख भाई मेरा तो नहीं मानता मुंडा वो तो घरों रुस रुस जांदा मैं तो तेन आए कहती सी जे तू यही रिश्ता चन्नी की थां ते साडे रवि नू करा दे घर तो साडा इको ही है वो भी साडी ने ओ भाभी मेरे को बाई भी आया सी चरना खेत मैं कह तू मेरे ठगी करवाती मैं आख्या भाई चरने आए दस तू भाभी तू दस हूं तू सियानी मैनी है मैं कोई ठगी करवाई थोड़े नाल ठगी तो भाई हूं सानू पता ही नहीं सी कुड़ी का हूँ मेरा मुंडा तो थू पैर दे के घरों निकल जाता है मैं नहीं कहना ब्याह करा तो सीधा जवाब दे ही आता है ओ भाभी जवाब तो उन्हें देने ही आ जिदे मैं थोड़े रिश्ते की गल करना है मैं थोड़े सामने तीन बार कहा मैं भी सब कुछ ठीक है अगला पैसे भी देगा पर उदो तुम मेरी पर सुनी नहीं मेरी जरक दिन गल बढ़ दिया कहने भाभी पर सू कुछ नहीं अगर माड़ा मोटा तो होंगे चल चल जूगा मैं तो अगे गल चलाई सी बे मैनू की पता सी भी तू आह गल दसना चाहना है हूँ देख भाई लक्की गल सुन साडा तो घर पट्टा जाऊगा जब मेरा पुत रिश्ता लेके राजी नहीं तू किवें ना किवें मर्जी कर तू रिश्ता रवि नू करा साडे नू आपां उधर कर लैने गलबात अपने जोरे दे मुंडे नू हाँ नहीं नहीं ऐ थोड़ी हुंदा भाभी जवान दे सौदे आ हुण गाहां ऐ मैं पता किवें होगा ऐ थोड़ी हुंदा गा ਲੈ ਕਹਿੰਦੇ ਜਵਾਨ ਦੇ ਸਾਡੇ ਤੂੰ ਕੀ ਨਹੀਂ ਕਰ ਸਕਦਾ ਇਹ ਕਿਉਂ ਕਰਦੇ ਆ ਪਹਿਲਾਂ ਮੈਨੂੰ ਐ ਦੱਸ ਤੂੰ ਸਾਰਾ ਕੁਝ ਠੀਕ ਕਰ ਸਕਦਾ ਲੱਕੀ ਤੂੰ ਮੇਰੀ ਗੱਲ ਮੰਨ ਮੈਂ ਤੇਰੇ ਕੋਲੇ ਤਾਂ ਹੀ ਆਈ ਆ ਇੱਕ ਆਸ ਲੈ ਕੇ ਆਈ ਆ ਐ ਨਾ ਕਰ ਤੂੰ ਓ ਭਾਬੀ ਸੋਨੂੰ ਤਾਂ ਮੈਂ ਹੁਣ ਚੰਗੀ ਤਰ੍ਹਾਂ ਜਾਣਦਾ ਬਾਈ ਜੋਰੇ ਨਾਲ ਵੀ ਹੈਗਾ ਆਪਣਾ ਮਾੜਾ ਮੋਟਾ ਪਰ ਇੰਨਾ ਨਹੀਂ ਹੈਗਾ ਸੋਨੂੰ ਤਾਂ ਹੁਣ ਮੈਂ ਚੰਗੀ ਤਰ੍ਹਾਂ ਜਾਣਦਾ ਕੱਲ ਨੂੰ ਮੰਨ ਕੇ ਕੁੜੀ ਵਾਲਿਆਂ ਨਾਲ ਕੋਈ ਗੱਲਬਾਤ ਹੋਊਗੀ ਅਗਲਾ ਤਾਂ ਵਿਚਾਲੇ ਮੈਨੂੰ ਕਿਹੜੀ ਸੁਣਾ ਕਿ ਤੂੰ ਵਿਚਾਲੇ ਸੀ ਨਹੀਂ ਨਹੀਂ ਉਹ ਵੀ ਸਾਡੇ ਵਰਗੀ ਨੇ ਸਾਡੇ ਤੇ ਛੱਡ ਦੇ ਤੂੰ ਕੰਮ ਗੱਲ ਤੈਨੂੰ ਕੋਈ 1921 ਦਾ ਲਾਂਬਾ ਨਹੀਂ ਆਊਗਾ ਤੂੰ ਨਾਲ ਗੱਲਬਾਤ ਕਰੀਏ ਹਾਂ ਗੱਲਬਾਤ ਤੇ ਕਰੀਏ ਤੇਰੇ ਬਾਈ ਨੇ ਕਰੀਏ ਜਰ ਭਾਬੀ ਐ ਕਿਵੇਂ ਲੋਟਾ ਜਵਾਕਾਂ ਨੇ ਗੱਲਾਂ ਕਰਤੀਆਂ ਤੁਸੀਂ ਨਹੀਂ ਨਹੀਂ ਐ ਨਾ ਕਰ ਲੱਕੀ ਮੈਨੂੰ ਪਤਾ ਤੂੰ ਕਰ ਲੇਗਾ ਸਾਰਾ ਕੁਝ ਭਾਬੀ ਕਰਨ ਨੂੰ ਤਾਂ ਹੁਣ ਕੀ ਨਹੀਂ ਹੋ ਸਕਦਾ ਪਰ ਗੱਲ ਤਾਂ ਐ ਨਾ ਅੰਦਰੋਂ ਆਪ ਦਾ ਮਨ ਜਨੀ ਨਾ ਮੰਨਦਾ ਕਿ ਮੈਂ ਕੱਲ ਨੂੰ ਵਾਲੇ ਦੀ ਕੁੜੀ ਸਮਝ ਸਕਦੀ ਭਾਬੀ ਤੂੰ ਵੀ ਕੋਈ ਨਾ ਐ ਕਿਉਂ ਕਰਦਾ ਐ ਤੈਨੂੰ ਜਵਾਨੀ ਪਰ ਸ਼ਾਂਪ ਹੋਰ ਵੱਧ ਪਵਾ ਦਾਂਗੇ ਉਧਰੋਂ ਉਹ ਭਾਬੀ ਜੇ ਮੈਨੂੰ ਸ਼ਾਂਪਾਂ ਦਾ ਲਾਲਚ ਹੁੰਦਾ ਨਾ ਅੱਜ ਨੂੰ ਲੱਖਾਂ ਸਾਹ ਕਰਾਉਣ ਦਾ ਉਹ ਮੈਂ ਤਾਂ ਇੱਕ ਬਾਈ ਦੇ ਮੂੰਹ ਨੂੰ ਕਰਾਇਆ ਸੀ ਮਾਂ ਚੱਲ ਲਿਹਾ ਜਾ ਬਾਈ ਨਾਲ ਫਿਰ ਵੀ ਕਰਵਾ ਦਈਏ ਫਿਰ ਦੇਖ ਭਾਈ ਮੇਰੀ ਗੱਲ ਸੁਣ ਮੈਂ ਤਾਂ ਹੁਣ ਤੈਨੂੰ ਸੁਣਾ ਗਈ ਹੁਣ ਤੂੰ ਕਰ ਕੋਈ ਹੱਲ ਐ ਨਾ ਕਰ ਫਿਰ ਮੇਰਾ ਤਾਂ ਘਰ ਪੁੱਟਿਆ ਜਾਊਗਾ ਤੂੰ ਐਂ ਤਾਂ ਦੇਖ
असल भाभी गलती मेरे मेथू रह गई मैं बच्चे बेचारे हुण फस गया चलो हुण कर भी की सकदे हांगे तू कर कोई हल चंगा दसी फिर सानू आथन तड़के हुण तां भाभी मैनू तां गल पेट्रोल बजाउणी पऊगा मैनू कुछ ना कुछ तां करना ही पऊना बेटा टूल वाली केड़ी गल है मैनू पता है तू सब कुछ कर सकदा ते नाले जस्सी नहीं दिंदी ओ जस्सी तां अपने गोशे के रिश्तेदारी च मरगत जी हो गई सी उहनूं फुल्लां जी नूं कह के गए सीगे मैं आखां मेरे तां चित्त जिहा ठीक नहीं हैगा मैं देखिआ ही जांदा ओ कहिंदी चल मैं बग जांदी आं मैं बग जांदा हां ठीक है सर गया होना मेनू करना पूना यार फस गए अच ना उन्होंने कुछ कह सकते ना इन्हों कह सकते चल भाई मित्रा कोई हल तो करनी पू गल भी ठीक आ जोरे का मुंडा रवि हैगा ये एको जी है आप कड़ा मास्टर रूम हाँ दस्यागा कि हाँ मुंडे की फोटो दिखाई आ बरात की गल ही कही आ कि घरे जाना चाहे इन्हों के घरे जाए चाहे जोरे के जाए गल तो एको आ चल यार हम जो पंगा लैता तो सपूर चढ़ा भी दे कुलदीप ओ कुलदीप लै पता नहीं हूँ किधर नग गए इतनी डाला मंजा आप ही आ जाऊगी ਟੁੱਟ ਫਿਰ ਜੀ ਕਰਦਾ ਸੀ ਲੈ ਭਾਬੀਆਂ ਆਏ ਕਿਵੇਂ ਜੇ ਵੋ ਹਨਾ ਮੈਂ ਕਿਹਾ ਲੱਕੀ ਤੂੰ ਕੀ ਨੀ ਕਰ ਸਕਦਾ ਤੂੰ ਕਿਹੜਾ ਉਹਨੇ ਫੋਟੋ ਫੋਟੋ ਦਿਖਾਈ ਹੈ ਫਿਰ ਇੰਨਾ ਸ਼ੁਕਰ ਹੈ ਚੱਲ ਆ ਹੀ ਗਿਆ ਲੀਤੇ ਚੱਲ ਕੋਈ ਗੱਲ ਨਹੀਂ ਜੋ ਲੀਤੇ ਆ ਗਿਆ ਇਹ ਵੀ ਇੱਧਰ ਲੀਤੇ ਆ ਗਏ ਅੱਛਾ ਹਾਂ ਚੱਲ ਆ ਤਾਂ ਬੜਾ ਵਧੀਆ ਹੋਇਆ ਫਿਰ ਹੁਣ ਚੱਲ ਫਿਰ ਆਪਾਂ ਐਂ ਕਰਦੇ ਹਾਂ ਉਹ ਫੋਟੋ ਦੇਖਣ ਨੂੰ ਕਹਿੰਦੇ ਆ ਅੱਛਾ ਤੇ ਆਪਾਂ ਉਹਨਾਂ ਨੂੰ ਫੋਟੋ ਦਿਖਾ ਦਿੰਦੇ ਹਾਂ ਲੱਕੀ ਨੂੰ ਫੋਨ ਲਾ ਦਿੰਦੇ ਹਾਂ ਫੱਟੀ ਫੋਟੋ ਲਿਆਊਗਾ ਤੇ ਆਪਾਂ ਉਹਨੂੰ ਦਿਖਾ ਦੇਵਾਂਗੇ ਹਾਂ ਦਿਖਾ ਦਿਓ ਫਿਰ ਰਵੀ ਦੀ ਫੋਟੋ ਮੰਗਦੇ ਹੋਣਗੇ ਰਵੀ ਦੀ ਮੰਗਦੇ ਨੇ ਅੱਛਾ ਇਹ ਮੰਗਦੇ ਨੇ ਮੈਂ ਕਿਹਾ ਕਿ ਉਹਨਾਂ ਨੇ ਮੰਗ ਲਈ ਠੀਕ ਹੈ ਠੀਕ ਹੈ ਕੁੜੀ ਦੀ ਅੱਛਾ ਕੁੜੀ ਦੀ ਠੀਕ ਹੈ ਠੀਕ ਹਾਂ ਕਹੋ ਲੱਕੀ ਕੋਲ ਹੈ ਤਾਂ ਹੈਗੀ ਹੈ ਦਿਖਾ ਦਿਓ ਫਿਰ ਬਾਈ ਸਾਰਿਆਂ ਨੂੰ ਚਲ ਆਪਾਂ ਐਂ ਕਰਦੇ ਹਾਂ ਉਹ ਤਾਂ ਫੋਟੋ ਮੰਗਾ ਲੈਂਦੇ ਹਾਂ ਨਾ ਲੱਕੀ ਤੋਂ ਫੋਟੋ ਮੰਗਾ ਲੈਂਦੇ ਹਾਂ ਕੁੜੀ ਦੀ ਤੇ ਇਹਨਾਂ ਨੂੰ ਉਹ ਕਰ ਦਿਆਂਗੇ ਹਾਂ ਹਾਂ ਮੰਗਾ ਲਓ ਜੀ ਲੱਕੀ ਨੂੰ ਕਹਿ ਦਿਓ ਫਿਰ ਭੇਜ ਦਿਓ ਹੈਲੋ ਹਾਂ ਬਈ ਜੰਮੇ ਕਿਵੇਂ ਲੱਕੀ ਠੀਕ ਹੈ ਠੀਕ ਹੈ ਉਹ ਮੈਂ ਐਂ ਕਹਿੰਦਾ ਸੀ ਫੋਟੋ ਮੰਗਾ ਲਾਂ ਮਾੜੀ ਕੁੜੀ ਦੀ ਉਹਨਾਂ ਨੂੰ ਦਿਖਾਉਣੀ ਸੀਗੀ ਅੱਛਾ ਭਾਬੀ ਹੁਣੀ ਗਈ ਸੀ ਮੇਰੇ ਕੋਲ ਹਾਂ ਗੂਗਲ ਭੇਜ ਦੇਣਾ ਮੈਂ ਵਾਇਟੀ ਭੇਜ ਦੇ ਇਹ ਤੇਰੇ ਨੰਬਰ ਦੀ ਹਾਂ ਹਾਂ ਬਸ ਹਾਂ ਹਾਂ ਤੂੰ ਕੱਟ ਸਹੀ ਹੈ ਪਿੱਛੇ ਆ ਗਿਆ ਚੱਲ ਠੀਕ ਹੈ ਠੀਕ ਹੈ ਚਲੋ ਕੋਲ ਭੇਜ ਦੇਣਾ ਮੇਰੇ ਕੋਲ ਹੀ ਹੈ ਚੱਲ ਵਧੀਆ ਹੈ ਜੀ ਫਿਰ ਹਨਾ ਜੀ ਪਿੱਛੇ ਹਾਂ ਚੱਲ ਵਧੀਆ ਹੋਇਆ ਕੰਮ ਮੈਂ ਉਧਰ ਖਾਇਆਉਂਗਾ ਚੱਲ ਲੋ ਮਥਾ ਲੋਟ ਆਇਆ ਕੰਮ ਮੇਰੇ ਤਾਂ ਬਾਈ ਟੈਸ਼ਨ ਪਈ ਪਈ ਸੀ ਵੀ ਹੁਣ ਬਣੂਗਾ ਤਾਂ ਕੀ ਬਣੂਗਾ ਚੱਲ ਕਿਹਾ ਤਾਂ ਲੋਟ ਹੋ ਗਿਆ ਕੰਮ ਗਾਹਾਂ ਨੂੰ ਇਹੀ ਗਲਤੀ ਨਹੀਂ ਕਰਦੇ ਬਸ ਤੁਸੀਂ ਕਹਿ ਕਹਾ ਕੇ ਬਾਈ ਹੋਰਿਆਂ ਨੂੰ ਦਿਮਾਗ ਚ ਗੱਲ ਤਾਂ ਉਹੀ ਘੁੱਕੀ ਜਾਊਗੀ ਹਜੇ ਕੀ ਬਣੂ ਕੀ ਬਣੂਗਾ ਚੱਲ ਕੋਈ ਗੱਲ ਨੀ ਚਾਹ ਚੂ ਤਾਂ ਨੀ ਪੀਣੀ ਨਾ ਨਾ ਚਾਹ ਤਾਂ ਬਸ ਹਜੇ ਠਹਿਰ ਕੇ ਪੀਵਾਂਗੇ ਹਜੇ ਕੁਛ ਨੀ ਚੰਗਾ ਲੱਗਦਾ ਫਿਰ ਮੈਂ ਉਹਨਾਂ ਨੂੰ ਫੋਟੋ ਹੀ ਦਿਖਾਇਆ ਮੈਂ ਲੈ ਆ ਗਈ ਚੱਲ ਦਿਖਾਇਓ ਫਿਰ ਤੁਸੀਂ ਦਿਖਾ ਕੇ ਦੇਖ ਲੈ ਕਿਵੇਂ ਕਹਿੰਦੇ ਯਾਰ ਕਿੰਨੀ ਸੋਹਣੀ ਆ ਕੁੜੀ ਹਨਾ ਕੀ ਬਾਤ ਹੈ ਰੱਬ ਨੇ ਕਹਿੰਦੇ ਹੁੰਦੇ ਆ ਕੁੜੀ ਤਾਂ ਫਿਰ ਬਥੇਰੀ ਸੋਹਣੀ ਹੈ ਗੱਲ ਪਰ ਹਾਏ ਚੰਦਰੀ ਗੂੰਗੀ ਆ ਹੁਣ ਕੀ ਕਰੀਏ ਓਏ ਹੁਣ ਤਾਂ ਕਹਿੰਦੇ ਹੁੰਦੇ ਆ ਕੁਛ ਨਹੀਂ ਹੁੰਦਾ ਸੀ ਗੂੰਗੀ ਕਿਹੜਾ ਕੁਛ ਕਹਿੰਦੇ ਸੀ ਪਤਾ ਨਹੀਂ ਸੋਨੂੰ ਕੀ ਹੋਇਆਗਾ ਚਲੋ ਕੀ ਕਰਾਂ ਪਰ ਮੈਂ ਵੀ ਆਪਦੇ ਪੁੱਤ ਬਾਰੇ ਸੋਚਣਾ ਹੈ ਕੀ ਕਰਾਂ ਤੂੰ ਸੋਚ ਲੈ ਪੁੱਤ ਬਣੀ ਚਲ ਮੈਂ ਦਿਖਾਇਆ ਮੈਂ ਭੱਜ ਕੇ ਦਿਖਾਇਆ ਚਲ ਤਾਂ ਸਾਰੀ ਕਹਾਣੀ ਲੋਟ ਹੋ ਗਈ ਹੁਣ ਜਣੀ ਸਿਰੋਂ ਭਾਰ ਜਾ ਲੈ ਜੂਗਾ ਲੱਕੀ ਵੀ ਮੰਨ ਗਿਆ ਚੱਲ ਵਧੀਆ ਹੋਇਆ ਸਤਿ ਸ਼੍ਰੀ ਅਕਾਲ ਬਾਪੂ
ਸ੍ਰੀਕਾਲ ਹੀਰਾ ਆ ਗਿਆ ਤੂੰ ਹਾਂ ਹਾਂ ਹੋਰ ਠੀਕ ਆ ਬਹੁਤ ਵਧੀਆ ਠੀਕ ਠਾਕ ਆ ਗਿਆ ਹਾਂ ਹਾਂ ਵਧੀਆ ਯਾਤਰਾ ਵਧੀਆ ਹੋਈ ਹਾਂ ਪੂਰੀ ਅਸੀਂ ਤਾਂ ਤੈਨੂੰ ਡੀਕੀ ਜਾਂਦੇ ਸੀ ਕਈ ਕੰਮ ਕਰਨ ਵਾਲੇ ਸੀਗੇ ਤੇਰੇ ਬਿਨਾਂ ਫਿਰ ਔਖੇ ਹੁੰਦੇ ਸੀ ਅੱਛਾ ਕਿਵੇਂ ਬਾਪੂ ਪਸਾਂ ਖੇਤ ਬੰਨੇ ਦਾ ਕੰਮ ਹੁਣ ਤੈਨੂੰ ਪਤਾ ਮੇਰੇ ਤੋਂ ਘੱਟ ਹੁੰਦਾ ਕੰਮ ਨਾ ਨਾ ਕੋਈ ਨਾ ਬਾਪੂ ਤੇ ਚਾਚੇ ਨੇ ਕਿਹਾ ਨਹੀਂ ਮੁੜੇ ਆ ਗਿਆ ਉਹਦੀ ਕਰਿਆ ਸੀ ਸੀ ਕੰਮ ਖਾਲ ਖੂਲ ਉਹ ਤਾਂ ਡੇਲੀ ਬੜਾ ਲੱਗਦਾ ਤਾਂ ਉਹਨੂੰ ਜੀ ਨਹੀਂ ਸੀ ਕਰਦਾ ਹਜੇ ਵੀ ਹੋਰ ਉਹ ਗੁਰੂ ਘਰ ਇਹੋ ਜਿਹੀ ਹੁੰਦਾ ਜਿਹੜਾ ਬੰਦਾ ਸ਼ਰਧਾ ਨੇਚਾ ਨਾਲ ਜਾਂਦਾ ਨਾ ਉਹਦਾ ਜੀ ਲੱਗਦਾ ਹੈ ਤੇ ਉਹਦੀਆਂ ਝੋੜੀਆਂ ਵੀ ਭਰਦਾ ਪਰਮਾਤਮਾ ਜਿਹੜੇ ਬੰਦੇ ਭਾਈ ਸ਼ਰਾਰਤਾਂ ਕਰਨ ਜਾਂਦੇ ਨੇ ਹੈ ਉਹ ਨਾ ਰੱਬ ਉਹਨਾਂ ਨੂੰ ਕੁਛ ਦੇਵੇ ਤੇ ਨਾਲੇ ਛਿੱਤਰ ਖਾ ਕੇ ਆਉਂਦੇ ਨੇ ਉੱਥੋਂ ਹਾਂ ਚੱਲ ਸ਼ੇਰਾ ਬਹੁਤ ਵਧੀਆ ਕੰਮ ਕਰਿਆ ਨੇ ਲੈ ਪੁੱਤ ਇੱਕ ਹੋਰ ਕੰਮ ਤਾਂ ਮੈਂ ਭੁੱਲ ਹੀ ਗਿਆ ਆ ਤੇਰੇ ਚਾਚੇ ਨੇ ਨਾ ਫੋਟੋ ਕੁੜੀ ਦੀ ਭੇਜੀ ਤੇਰੇ ਰਿਸ਼ਤੇ ਵਾਸਤੇ ਹੋਰ ਤੇਰੇ ਵਾਸਤੇ ਉਹ ਸੀ ਜਦੋਂ ਪਾਣੀ ਪੂਣੀ ਲਾਉਣ ਗਏ ਨਾ ਇਕੱਠੇ ਉਦੋਂ ਗੱਲ ਚਲਾਈ ਸੀ ਮੇਰੇ ਨਾਲ ਅੱਛਾ ਮੈਂ ਆਖਿਆ ਵੀ ਰਵੀ ਨੂੰ ਵੀ ਆ ਜਾਂਦੇ ਉਹਨੂੰ ਵੀ ਦਿਖਾਉਣੀ ਹੈਗੀ ਤੇਰੀ ਵੀ ਪਸੰਦ ਜ਼ਰੂਰੀ ਹੈ ਨਾ ਤੇ ਹੁਣ ਤੂੰ ਦੱਸ ਪੁੱਤ ਕੁੜੀ ਤਾਂ ਸੋਹਣੀ ਹੈ ਬਾਪੂ ਬਾਕੀ ਤੁਸੀਂ ਆਪ ਦੇਖ ਲਿਓ ਕੋਈ ਨਾ ਵੀ ਕੁੜੀ ਸਿਆਣੀ ਹੋਵੇ ਹੋਰ ਤਾਂ ਆਪਾਂ ਨੂੰ ਕੀ ਲੜਕੀ ਤੇਰੇ ਪਸੰਦ ਹੈ ਹਾਂ ਹਾਂ ਬਾਪੂ ਕੋਈ ਬਸ ਪੂਰੀ ਹੋਰ ਪਸੰਦ ਆ ਮੈਨੂੰ ਪਸੰਦ ਆ ਨਹੀਂ ਪੁੱਤ ਤੁਹਾਡਾ ਵੀ ਜ਼ਰੂਰੀ ਹੁੰਦਾ ਜੇ ਜ਼ਿੰਦਗੀ ਤਾਂ ਤੁਸੀਂ ਕੱਟਣੀ ਹੈ ਕਈ ਵਾਰ ਆਹੋ ਮਾਂ ਬਾਪ ਆਪਦੀ ਮਰਜ਼ੀ ਕਰ ਲੈ ਤੇ ਫਿਰ ਪਿੱਛੋਂ ਔਖਾ ਹੋ ਜਾਂਦਾ ਤੇ ਕੁੜੀ ਕਹਿੰਦੇ ਮੇਰੇ ਮੁੰਡਾ ਨਹੀਂ ਪਸੰਦ ਤੇ ਮੁੰਡਾ ਕਹਿ ਦਿੰਦਾ ਹੁਣ ਉਹ ਤੇਰੀ ਫੋਟੋ ਵੀ ਅਸੀਂ ਦਿਖਾ ਦੀ ਸੀਗੀ ਠੀਕ ਹੈ ਉਹ ਵੀ ਇਹਨਾਂ ਨੇ ਇਹੀ ਗੱਲ ਕਹੀ ਹੈ ਤੇ ਤੂੰ ਵੀ ਕਹਿੰਦਾ ਠੀਕ ਹੈ ਬਸ ਠੀਕ ਆ ਬਾਕੀ ਬਾ ਕੁੜੀ ਸਿਆਣੀ ਹੋਵੇ ਤੁਹਾਨੂੰ ਸਾਂਭਣ ਵਾਲੀ ਹੋਵੇ ਘਰ ਬਾਰ ਦਾ ਕਰਨ ਵਾਲੀ ਹੋਵੇ ਚੱਲ ਚੰਗਾ ਕੱਲ ਨੂੰ ਫਿਰ ਆਪ ਨੂੰ ਕੰਮ ਕਰਨਾ ਪਵੇ ਫਿਰ ਉਹਦੇ ਨਹੀਂ ਨਹੀਂ ਤੇਰੀ ਗੱਲ ਠੀਕ ਹੈ ਹੁਣ ਅਸੀਂ ਗੱਲ ਗਾਹਾਂ ਵਧਾ ਲਾਂਗੇ ਵਧਾ ਲਓ ਬਸ ਬਸ ਕੋਈ ਨਾ ਤੈਨੂੰ ਡੀਕਦੇ ਸੀ ਤੂੰ ਆ ਗਿਆ ਬਹੁਤ ਵਧੀਆ ਚੱਲ ਮੈਂ ਮੜੀ ਰੈਸਟ ਕਰ ਲਾ ਹਾਂ ਚੰਗਾ ਚੰਗਾ ਹਾਂ ਧਰਦਾ ਇੱਧਰ ਸਮਾਨ ਚੱਲ ਆ ਵੀ ਵਧੀਆ ਹੋ ਗਿਆ ਮੁੰਡੇ ਨੇ ਨਾ ਦੇਖਣ ਸਾਰੀ ਹਾਂ ਕਰਤੀ ਉਹ ਸਿਆਣਾ ਹੈ ਤਾਂ ਨਹੀਂ ਅੱਜ ਕੱਲ੍ਹ ਦੇ ਜਵਾਕ ਤਾਂ 100 ਗੱਲ ਕਰਦੇ ਨੇ ਫਿਰ ਲੋਟ ਨਹੀਂ ਆਉਂਦਾ ਕੰਮ ਲੈ ਆ ਆ ਗਿਆ ਮੇਰੇ ਪੁੱਤ ਤਾਂ ਲਾਮਾ ਬੜੀ ਖੋਜੀ ਹੋਈ ਬਿੱਠੀ ਕੀ ਗੱਲ ਆ ਬੇ ਪੁੱਤ ਖੁਸ਼ ਹੋਵਾਂ ਨਾ ਮੈਂ ਤੇਰੇ ਸਿਰੋਂ ਬਲਾ ਟਾਲਤੀ ਕਿਹੜੀ ਬਲਾ ਇਸ ਤਨ ਜਵਾਬ ਦੇ ਉਹੀ ਰਿਸ਼ਤੇ ਵਾਲੀ ਹੋਰ ਮੰਨ ਗਏ ਜੋ ਮੰਨ ਗਏ ਤੇ ਕਿੱਥੇ ਕਰਾਵਾ ਰਸਤਾ ਫਿਰ ਉਧਰ ਆਪਣੇ ਰਵੀ ਨੂੰ ਰਵੀ ਨੂੰ ਹਾਂ ਆਪਣੇ ਰਵੀ ਨਾਲ ਕਰਾਤਾ ਉਧਰ ਉਹ ਮਾਤਰਾ ਦਿਮਾਗ ਸੱਟਾ ਲੈ ਇੱਕ ਥਾਂ ਬਲਾ ਕਾਹਦੀ ਚੱਲ ਗਈ ਇਹ ਆਪਾਂ ਦੇ ਘਰੇ ਆ ਗਿਆ ਰਸਤਾ ਉਹ ਮੇਰਾ ਭਰਾ ਮਰੀ ਜਾਂਦੇ ਤੂੰ ਮੁੜ ਕੇ ਪਤਾ ਲੱਗ ਗਿਆ ਮੈਂ ਜਲੂਸ ਨਿਕਲੂ ਪਹਿਲਾਂ ਹੁੰਦਾ ਇਹ ਕੰਮ ਨੀ ਕੂੰ ਕਰਨਾ ਜਵਾਬ ਦੇ ਦੇ ਸਿੱਧੀ ਗੱਲ ਆ ਬੇ ਨਹੀਂ ਜਲੂਸ ਨਿਕਲਦਾ ਸਾਰੀ ਗੱਲ ਕਰ ਲਈ ਇਹਨਾਂ ਨੇ ਤੇਰੇ ਬਾਪੂ ਹੋਰਿਆਂ ਨੇ ਉਹ ਗੱਲ ਕੀ ਕਰ ਲਈ ਮੰਨ ਗਿਆ ਰਿਸ਼ਤੇ ਨੂੰ ਦੱਸਤਾ ਸਾਰਾ ਕੁਛ ਦੱਸੀ ਹੂ ਤੇਰੇ ਬਾਪੂ ਤੇ ਲੱਕੀ ਨੇ ਗੱਲ ਕਰੀ ਹੈਗੀ ਉਹ ਐਂ ਕਿਵੇਂ ਮੰਨ ਜੂ ਯਾਰ ਮਰੀ ਜਾਂਦੇ ਤੂੰ ਜਿਹੜੀ ਕੋਈ ਚਲਾਕੀ ਕੀਤੀ ਹੋਊਗੀ ਬੇ ਤੂੰ ਦੱਸ ਕੀ ਲੈਣਾ ਗਾ ਤੂੰ ਕਾਹਦੇ ਖਾਤਰ ਟੱਪੀਆਂ ਨੇ ਮੈਨੂੰ ਆਇਆ ਸਾ ਤੂੰ ਸ਼ੁਕਰ ਮਰਾ ਵੀ ਤੇਰਾ ਖੜਾ ਛੁੱਟ ਗਿਆ ਉਹ ਮੇਰਾ ਖੜਾ ਗਾ ਜਦੋਂ ਮੇਰਾ ਭਰਾ ਹੀ ਆ ਘਰੇ ਤਾਂ ਆਪਾਂ ਨਹੀਂ ਆਊਗਾ ਉਹਦਾ ਸਰੀਕਾ ਕੋਈ ਵਾਹ ਯਾ ਭਰਾ ਵਾਲਿਆ ਗੱਲ ਸੁਣ ਲੈ ਮੇਰੀ ਗੱਲ ਗੁੱਲ ਨਾ ਕਰਦੀ ਗਾ ਮੈਂ ਤਾਂ ਕਰੂੰਗਾ ਗੱਲ ਐਂ ਕਿਵੇਂ ਕਰੀਏ ਨਾ ਪੁੱਤ ਐਂ ਨਹੀਂ ਕਰਦੇ ਹੁੰਦੇ ਤੈਨੂੰ ਮੇਰੀ ਸੌਂ ਲੱਗੇ ਜੇ ਕਿਸੇ ਕੋਲੇ ਗੱਲ ਕਰੀਏ ਦੇਖ ਲੈ ਫਿਰ ਉਹ ਮਾਂ ਇਹ ਕੋਈ ਗੱਲ ਬਣੀ ਲੈ ਮੇਰੀ ਸੌਂ ਆਹੋ ਤੈਨੂੰ ਮੈਂ ਦੱਸਦਾ ਨਾ ਫਿਰ ਤੈਨੂੰ ਮਾਂ ਨਹੀਂ ਪਿਆਰੀ ਹੈਗੀ ਤੈਨੂੰ ਮੈਂ ਆਪਦੀ ਸੌਂ ਦਿੱਤੀ ਹੈ ਉਹ ਪਿਆਰੀ ਮਾਂ ਇਹ ਵੀ ਗੱਲ ਬਣੀ ਯਾਰ ਦਿਮਾਗ ਖਰਾਬ ਕਰਕੇ ਰੱਖਤਾ ਤੁਸੀਂ ਦੋਨਾਂ ਨੇ ਉਹਨਾਂ ਨੇ ਲਾਲਚ ਕਰਕੇ ਤੁਸੀਂ ਰਿਸ਼ਤਾ ਕਰ ਲਿਆ ਪਹਿਲਾਂ ਪੁੱਛ ਤਾਂ ਲਿਆ ਕਰੋ ਕੋਈ ਕੁੜੀ ਦੇਖੀ ਨੀ ਭਾਈ ਨੀ ਪਹਿਲੇ ਹਾਂ ਕਰਤੀ ਮੌਜ ਚੌੜੀ ਹੋ ਗਈ ਨੇ ਨਾ ਫਿਰ ਮੇਰੀ ਸੌਂਦੀ ਤੇਰੀ ਨਿਗਾਹ ਚ ਕੋਈ ਅਹਿਮੀਅਤ ਹੈ ਨਹੀਂ ਯਾਰ ਮਾਂ ਤੇਰੇ ਲਈ ਕੁਛ ਨਹੀਂ ਉਹ ਮਾਂ ਤੂੰ ਹੀ ਆ ਮੇਰੇ ਲਈ ਸਾਰਾ ਕੁਛ ਪਰ ਇਹ ਮਤਲਬ ਥੋੜੀ ਹੁਣ ਧੋਖਾ ਕਰੀਏ ਜੇ ਆਪਾਂ ਬਸ ਫਿਰ ਇੱਥੇ ਚੁੱਪ ਕਰ ਜਾ ਸੁਣ ਕੇ ਮੇਰੀ ਗੱਲ ਦਿਮਾਗ ਖਰਾਬ ਕਰਕੇ ਰੱਖਤਾ ਮੇਰਾ ਦਿਮਾਗ ਖਰਾਬ ਕਰਕੇ ਰੱਖਤਾ ਵੀ ਤੂੰ ਸ਼ੁਕਰ ਮਨਾ ਚੰਦਰਿਆ ਆਪਣੇ ਗਲੋਂ ਬਲਾ ਟਲ ਗਈ ਨੀ ਭੈਣੇ ਮਿੰਦਰੋ ਤਕੜੀਆਂ ਹਾਂ ਭੈਣੇ ਤਕੜੀਆਂ ਨੀ ਵਧਾਈਆਂ ਭੈਣੇ ਤੈਨੂੰ ਵਧਾਈਆਂ ਇਹ ਤਾਂ ਮੇਰੀਆਂ ਛਾਵਾਂ ਵੜਦੀ ਹੁੰਦੀ ਹੈ ਅੱਜ ਸੂਰਜ ਕਿੱਥੋਂ ਚੜ੍ਹਿਆ ਵਧਾਈਆਂ ਭੈਣੇ ਕਾਹਦੀਆਂ ਲੈ ਭੈਣੇ ਵਧਾਈਆਂ ਦੇਵਾਂ ਨਾ ਭਲਾ ਇਦੋ ਚੰਗੀ ਗੱਲ ਕੀ ਹੋ ਸਕਦੀ ਆਪਣੇ ਰਵੀ ਦਾ ਰਿਸ਼ਤਾ ਜੋ ਹੋ ਗਿਆ ਅੱਛਾ ਤੈਨੂੰ ਵੀ ਸਵਾ ਵਧਾਈਆਂ ਭੈਣੇ ਨੀ ਭੈਣੇ ਮੈਂ ਤਾਂ ਸੁਣਿਆ ਕੁੜੀ ਵਾਲੀ ਉਹ ਸੋਹਣੀ ਹੈ ਨਾਲੇ ਘਰ ਪਰਿਵਾਰ ਵੀ ਕਹਿੰਦੇ ਰੱਜਿਆ ਪੁੱਜਿਆ ਗਾ ਇਹ ਕਿਵੇਂ ਮਿੱਠੇ ਪੋਚੇ ਜੇ ਮਾਰਨ ਆਈ ਹੈ ਮੇਰੇ ਕੋਲੇ ਤੇ ਲੜਨ ਦੇ ਬਹਾਨੇ ਤਾਂ ਨਹੀਂ ਲੱਭਦੀ ਨੀ ਭੈਣੇ ਤੂੰ ਇੱਧਰ ਮੂੰਹ ਕਰਕੇ ਕੀ ਕੱਲੀ ਗੱਲਾਂ ਜੀ ਕਰਨ ਲੱਗ ਗਈ ਕੀ ਸੋਚਣ ਲੱਗ ਗਈ ਤੂੰ ਭੈਣੇ ਜੇ ਤੈਨੂੰ ਇਹ ਰਿਸ਼ਤਾ ਇੰਨਾ ਹੀ ਵਧੀਆ ਲੱਗਦਾ ਹੈ ਤਾਂ ਤੂੰ ਆਪਦੇ ਮੁੰਡੇ ਨੂੰ ਲੈ ਲੈਂਦੀ ਨਾ ਇਹ ਰਿਸ਼ਤਾ ਫਿਰ ਨੀ ਭੈਣੇ ਗੱਲ ਸੁਣ ਮੈਂ ਇੰਨੀ ਵੀ ਮਾੜੀ ਨਹੀਂ ਜਿੰਨੀ ਤੂੰ ਬਣਾਉਣੀ ਹੈ ਪਹਿਲਾਂ ਮੈਨੂੰ ਐਂ ਦੱਸ ਜਦੋਂ ਤੇਰਾ ਪੁੱਤ ਵੱਡਾ ਮੈਂ ਆਪਦੇ ਨੂੰ ਕਿਵੇਂ ਲੈ ਲੈਂਦੀ ਲੈ ਭੈਣੇ ਮੈਂ ਸੋਹਣੀ ਲੱਗਦੀ ਸੀ ਪਹਿਲਾਂ ਆਪਦੇ ਪੁੱਤ ਦਾ ਕਰਦੀ ਤੇਰਾ ਪੁੱਤ ਵੱਡਾ
ਮੈਂ ਕਿਹਾ ਪਹਿਲਾਂ ਤੇਰੇ ਪੁੱਤ ਦਾ ਹੋ ਜੇ, ਨਹੀਂ ਐਵੇਂ ਸਾਰਾ ਪਿੰਡ ਛੜਾ ਜੇਟ ਕਹਿ ਕੇ ਮੈਂ ਜਵਾਕ ਨੂੰ ਟੀਚਰਾਂ ਕਰਨਗੇ, ਐਵੇਂ ਲੋਕਾਂ ਤੋਂ ਕਿਉਂ ਕਹਾਈਏ। ਫਿਰ ਮੈਂ ਤਾਂ ਕਰਕੇ ਸੋਚਿਆ ਭੈਣੇ ਵੀ ਪਹਿਲਾਂ ਤੇਰੇ ਪੁੱਤ ਦਾ ਹੋ ਜੇ, ਫਿਰ ਮੈਂ ਆਪਦੇ ਦਾ ਕਰੂੰਗੀ। ਲੈ ਸ਼ੁਕਰ ਆ ਭੈਣੇ, ਤੂੰ ਇੰਨਾ ਤਾਂ ਸੋਚਿਆ ਸਾਡੇ ਬਾਰੇ, ਨਹੀਂ ਤੂੰ ਤਾਂ ਆਪਦੇ ਪਿੰਡੇ ਜੂ ਨਾ ਦੇਵੇਂ। ਚੱਲ ਮੈਂ ਤਾਂ ਜਾਣੀ ਆ, ਕਰਦੀ ਆ ਕੰਮ। ਹਾਂ ਸੱਚ, ਨਾਲੇ ਨਾ ਸ਼ਨੀਵਾਰ ਨੂੰ ਆਪਾਂ ਜਾਣਾ, ਤੇ ਫਿਰ ਨਾਖੀ ਵੀ ਕਿਹਾ ਨੀ, ਤਿਆਰ ਹੋ ਜਾ ਭਜਦੇ ਹਾਂ। ਕੋਈ ਗੱਲ ਨੀ ਭੈਣੇ, ਹਾਂ ਠੀਕ ਆ। ਲੈ ਮੈਂ ਤਾਂ ਸਾਰਾ ਤਾਂ ਪਹਿਲਾਂ ਤਿਆਰ ਹੋਊਂਗੀ, ਤੇਰੇ ਨਾਲ ਕੁੜੀ ਦੇਖਣ ਦੀ ਪਹਿਲਾਂ ਕੁੜੀ ਤਾਂ ਮੈਨੂੰ ਹੀ ਹੈ। ਹੈਲੋ ਭਾਈ, ਆ ਚਾਹ ਪਾਣੀ ਤਾਂ ਪੀ ਲਿਆ ਸਾਰਿਆਂ ਨੇ, ਹੁਣ ਤੁਸੀਂ ਐਂ ਕਰੋ, ਸ਼ਗਨ ਦਾ ਵਿਹਾਰ ਕਰੋ। ਜੇ ਕੋਈ ਗੱਲਬਾਤ ਪੁੱਛਣੀ ਆ ਤਾਂ ਹੁਣ ਇਹਨੂੰ ਪੁੱਛ ਸਕਦੇ, ਕੁੜੀ ਨੂੰ, ਆ ਤੁਹਾਡੇ ਸਾਹਮਣੇ ਬੈਠੀ ਹੈ। ਠੀਕ ਹੈ ਜੀ, ਆਹ ਦੇਖ ਲਓ ਭੈਣ ਜੀ, ਤੁਹਾਡੇ ਸਾਹਮਣੇ ਆ ਸਾਰਾ ਕੁਛ। ਮੇਰੀ ਕੁੜੀ ਬਹੁਤ ਸਿਆਣੀ ਆ, ਬਾਕੀ ਤੁਹਾਨੂੰ ਸਾਰਾ ਕੁਛ ਦੱਸਿਆ ਵੀ ਹੈ। ਭੈਣ ਜੀ ਜਿਹੋ ਜੀ ਮੈਂ ਸੋਚਿਆ ਸੀ, ਮੇਰੀ ਨੂੰਹ ਤਾਂ ਉਦੋਂ ਵੀ ਵੱਧ ਕੇ ਹੈ, ਮੈਨੂੰ ਤਾਂ ਪਸੰਦ ਹੈ। ਹਾਂ ਪੁੱਤ, ਹੁਣ ਤੂੰ ਦੱਸ। ਲੈ ਭੈਣ ਜੀ ਤਾਂ ਮੈਂ ਪੁੱਛ ਲੈਂਦੀ ਹਾਂ, ਕਿਉਂ ਪੁੱਤ ਤੈਨੂੰ ਪਸੰਦ ਆ ਸਾਡਾ ਮੁੰਡਾ? ਪਸੰਦ ਹੈ ਭੈਣ ਜੀ ਕਹਿੰਦੀ। ਅੱਛਾ ਠੀਕ ਹੈ, ਸ਼ਰਮੀਲੀ ਵਾਲੀ ਹੈ ਹਨਾ। ਦੇਖ ਲੈ ਭਾਈ ਰਵੀ, ਹੁਣ ਤੂੰ ਵੀ ਦੇਖ ਲੈ, ਜੇ ਕੋਈ ਗੱਲਬਾਤ ਤਾਂ ਸਾਨੂੰ ਇੱਥੇ ਦੱਸ ਸਕਦਾ, ਇਹਦੇ ਘਰੇ ਜਾ ਕੇ ਨਾ ਕਰੀਏ, ਐਂ ਸੀ ਬਹੁਤ, ਮੈਨੂੰ ਤਾਂ ਪੁੱਛਿਆ ਨੀਗਾ। ਨਹੀਂ ਨਹੀਂ ਪਸੰਦ ਆਈ ਮੈਨੂੰ। ਹਾਂ ਹੁਣ ਦੇਖ ਲਾ, ਕਿਉਂ ਬਾਈ? ਠੀਕ ਹੈ ਪੁੱਤ, ਹੁਣ ਦੇਖ ਲੈ ਤੂੰ। ਠੀਕ ਆ। ਹਾਂ ਹੁਣ ਜਿਹੜੀ ਗੱਲਬਾਤ ਆ ਇੱਥੇ ਪੁੱਛ ਸਕਦੇ ਹੋ, ਬਾਅਦ ਵਿੱਚ ਕਰਕੇ ਦੇਖ ਲੈਣੀ ਬਸ, ਮੇਰੇ ਤਾਂ ਉਹ ਨਹੀਂ, ਬੇਬੇ ਨੇ ਨਹੀਂ ਵਿਆਹ ਕਰਾਉਣਾ, ਵਿਆਹ ਤੂੰ ਕਰਾਉਣਾਗਾ, ਤੇਰੀ ਗੱਲ ਚੱਲੂਗੀ, ਬੇਬੀ ਦੀ ਗੱਲ ਤਾਂ ਬਾਅਦ ਚ ਰਹੂਗੀ। ਕੋਈ ਗੱਲ ਹੋਵੇ ਤੂੰ ਦੱਸ ਦੇ, ਫੇਰ ਨਾ ਕੋਈ ਇਹ ਜੀ ਗੱਲ ਹੋਵੇ। ਨਾ ਨਾ ਬਾਪੂ ਜੀ, ਤੁਹਾਡੇ ਪਸੰਦ ਆ ਬਸ ਮੇਰੇ। ਚਲੋ ਠੀਕ ਆ ਭਾਈ, ਦੇਖ ਲਓ ਭਾਈ, ਸਹੀ ਹੈ ਨਾ ਕੁੜੀ? ਜਮਾ ਬੋਲ ਨਹੀਂ ਗਿਆ, ਦੇਖ ਲਓ ਜਿਵੇਂ ਮੈਂ ਗੁੰਗੇ ਵਰਗੀ ਹੈ। ਨਹੀਂ ਠੀਕ ਹੈ ਭਾਈ, ਸਿਆਣੀ ਹੈ ਵੀ ਬੋਲਦੀ ਨਹੀਂ ਹੈ। ਅੱਜ ਦੇਖ ਲਓ ਭਾਈ, ਮੁੜ ਕੇ ਅਸੀਂ ਬਖਸ਼ ਨੇ ਨਹੀਂ। ਕਿਉਂ ਠੀਕ ਹੈ ਭਾਈ? ਠੀਕ ਆ ਬਾਪੂ। ਉਹ ਨਹੀਂ, ਸਭ ਦੇ ਧੀਆਂ ਭੈਣਾਂ ਹੁੰਦੀਆਂ, ਸਾਡੀ ਵੀ ਧੀ ਭੈਣ ਆ, ਕੋਈ ਗੱਲ ਨਹੀਂ, ਅਸੀਂ ਐਂ ਥੋੜ੍ਹੇ ਆ ਵੀ ਕੱਲ੍ਹ ਨੂੰ ਗੱਲ ਹੋਰ ਹੋਊਗੀ, ਅੱਜ ਗੱਲ ਹੋਰ ਹੋਊਗੀ। ਇਹ ਤਾਂ ਸਾਨੂੰ ਲੱਕੀ ਨੇ ਵੀ ਦੱਸਤਾ ਸੀਗਾ ਵੀ ਕਹਿੰਦਾ ਬੰਦਾ ਪਰਿਵਾਰ ਨਰਮ ਵੀ ਬਹੁਤਾ, ਜੇ ਕੱਲ੍ਹ ਨੂੰ ਕੋਈ ਉੱਨੀ ਇੱਕੀ ਹੁੰਦੀ ਆ ਤੇ ਬੰਦਾ ਮਾਨ ਲੱਗੇ ਵੀ ਮਿੰਟੀ ਲਾਉਂਦੇ ਆ। ਉਹ ਤਾਂ ਗੱਲ ਭਾਈ ਸਹੀ ਆ ਤੇਰੀ। ਹਾਂ ਪਰ ਅਸੀਂ ਮੁੜ ਕੇ ਅੱਜ ਦੇਖ ਲਓ, ਮੁੜ ਕੇ ਨਾ ਇਸ਼ੂ ਹੋ ਗਿਆ। ਨਹੀਂ ਉਹ ਤਾਂ ਚੀਜ਼ ਸਾਹਮਣੇ ਪਈ ਹੈ, ਦੇਖਣ ਵਾਲੀ ਕਿਹੜੀ ਹੈ, ਕੁੜੀ ਕਿਹੜਾ ਕਿਸ ਪਾਸੇ ਮਾੜੀ ਹੈ। ਚਲੋ ਫਿਰ ਕੋਈ ਗੱਲ ਨਹੀਂ, ਪਾਓ ਸਕਣ ਫਿਰ। ਹਾਂ ਚਲੋ ਭਾਈ, ਹਾਂ ਉਹ ਕਰੋ, ਤਿਆਦਾ ਕੰਮ ਨਿਬੇੜੋ। ਜੇ ਕੋਈ ਗੱਲਬਾਤ ਆ ਹੁਣ ਪੁੱਛ ਸਕਦੇ ਹੋ, ਬਾਅਦ ਚ ਨਾ ਕਿਹੋ ਵੀ ਤੂੰ ਸਾਨੂੰ ਦੱਸਿਆ ਨਹੀਂ ਸੀ, ਆਏ ਨਹੀਂ ਕਰਿਆ ਸੀ, ਬਹੁ ਨਹੀਂ ਕਰਿਆ ਸੀ। ਠੀਕ ਹੈ ਨਾ ਸਾਰੀ ਗੱਲਬਾਤ? ਠੀਕ ਹੈ, ਮੈਨੂੰ ਤਾਂ ਕੁੜੀ ਬਾਈ ਪਸੰਦ ਆਈ। ਬਸ ਠੀਕ ਹੈ, ਇਸੇ ਗੱਲ ਤੇ ਰਹੋ ਫਿਰ। ਚਲੋ ਠੀਕ ਹੈ, ਕਮਲ ਆਪਾਂ ਕਰਦੇ ਵਿਆਹ, ਪਾ ਦੇ ਚੂੜਾ। ਚੰਗੀ ਗੱਲ ਆ, ਲੈ ਭਾਈ ਵਧਾਈਆਂ ਤੈਨੂੰ। ਤੁਹਾਨੂੰ ਵੀ ਭਾਈ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਧਾਈਆਂ ਭਾਈ ਤੁਹਾਨੂੰ। ਮਿੱਠਾ ਕਰਾ ਦੀ ਲਓ ਭਾਈ, ਆਹ ਵਧੀਆ ਕੰਮ ਹੋ ਗਿਆ, ਪਰਮਾਤਮਾ ਨੇ ਵਧੀਆ ਛੋੜ ਲਈ। ਹੋਰ ਲੈ ਵੀ ਲੱਕੀ, ਤੈਨੂੰ ਵੀ ਵਧਾਂਗਾ ਭਾਈ। ਜੋੜੀ ਬਾਹਲੀ ਵਧੀਆ ਬਣੀ, ਜਿਹੋ ਜਿਹਾ ਮੇਰਾ ਜੀ ਕਰਦਾ ਸੀ ਉਹ ਵੀ ਹੋ ਗਿਆ। ਹੋਰ ਹੁਣ ਗੋਰੀ ਚਿੱਟੀ ਭੈਣੇ, ਆਪਾਂ ਤਾਂ ਗੱਲਾਂ ਗੱਲਾਂ ਚ ਪਿੱਛੇ ਰਹਿ ਗਏ, ਪਿਓ ਪੁੱਤ ਲੰਘ ਵੀ ਗਏ। ਲੈ ਕੋਲ ਦੀ ਲੰਘ ਗਈ ਆ, ਜਮਾਂ ਵੀ ਨੀ ਬੁਲਾਇਆ ਅੱਜ, ਅੱਗੇ ਤਾਂ ਬੋਲ ਕੇ ਟੱਪਦੀਆਂ ਸੀਗੀਆਂ, ਅੱਜ ਦੋਨੇ ਦਰਾਣੀ ਜਠਾਣੀ ਦਾ ਏਕਾ ਹੋ ਰਿਹਾ ਤਾਂ ਨੀ ਬੁਲਾਇਆ, ਲੱਗਦਾ ਦਾਲ ਕਾਲੀ, ਦਾਲ ਕੀ ਪੂਰੀ ਦਾਲ ਏ ਕਾਲੀ ਹੋ ਰਹੀ ਹੈ ਇਹਨਾਂ ਦੀ ਤਾਂ। ਡੱਬਾ ਤਾਂ ਨੀ ਸੜਦੀ, ਡੱਬਾ ਤਾਂ ਲੈ ਕੇ ਰਹੂੰਗੀ, ਮਨਾ ਘਰੇ ਜਾਊਂਗੀ, ਰਾਹ ਚ ਨੀ ਬੁਲਾਉਂਦੀ ਇਹਨਾਂ ਨੂੰ। ਚੱਲ ਤੁਰ ਆਪਦੇ ਕੰਮ ਕਰ। ਹੋਰ ਦੱਸ ਭੈਣੇ, ਕਿਵੇਂ ਪਸੰਦ ਆਈ ਆਪਣੀ ਨੂੰ? ਨੀ ਭੈਣੇ ਬਾਲੀ ਪਸੰਦ ਆਈ, ਦੇਰ ਹਨਾ, ਕਿੰਨੀ ਸੰਸਕਾਰੀ ਕੁੜੀ ਹੈ, ਅੱਜ ਕੱਲ ਦੇ ਟਾਈਮ ਜਿਹਾ ਇਹੋ ਜਿਹੀ ਕੁੜੀ ਮਿਲਦੀ ਹੈ। ਲੈ ਹੋਰ ਹੁਣ ਦੇਖ ਲੈ, ਨੀ ਨੀ ਚੱਕੀ ਕੁੜੀ ਨੇ, ਨਾ ਕੁਛ ਬੋਲੀ ਆ ਫਾ ਫਾ ਹਨਾ, ਉਹੀ ਤਾਂ ਗੱਲ, ਅੱਜ ਕੱਲ ਦੀ ਨੂੰ ਤੈਨੂੰ ਪਤਾ ਭੈਣੇ ਇੰਨਾ ਕੀ ਆਉਂਦੀਆਂ ਨੇ, ਦੇਖੀਏ ਲੋਕਾਂ ਦੀਆਂ, ਉਹੀ ਤਾਂ ਗੱਲ ਹੈ ਵੀ ਕਿੰਨੀਆਂ ਤੇਜ਼ ਹੁੰਦੀਆਂ ਨੇ, ਨੀਵੀਂ ਪਾ ਕੇ ਬੈਠੀ, ਮੂੰਹ ਚ ਬੋਲ ਨਹੀਂ ਸੀ ਜਮਾ ਵੀ। ਨੀ ਬਾਲੀ ਵੀ ਚੰਗੀ ਮਿਲ ਗਈ ਭੈਣੇ, ਤੇਰੇ ਪੱਤੇ ਦੀ ਸੰਯੋਗਤਾ ਵਧੀਆ ਲਿਖੀ ਸੀ। ਮੈਂ ਤਾਂ ਆਹਦੀ, ਮੈਂ ਪਤਾ ਨੀ ਪਿਛਲੇ ਜਨਮ ਚ ਖਾਣੀ, ਆਹ ਜਨਮ ਚ ਕੋਈ ਪੁੰਨ ਕੀਤੇ ਹੋਣੇ, ਜਿਹੜੀ ਇਹੋ ਜਿਹੀ ਮੈਨੂੰ ਬਹੂ ਇੰਨੀ ਸੋਹਣੀ ਨਰਮ ਸੁਭਾਅ ਦੀ ਮਿਲ ਗਈ। ਸਹੀ ਗੱਲ ਹੈ ਭੈਣੇ ਤੇਰੀ, ਸੱਚੀ ਰੂਹ ਖੁਸ਼ ਹੋ ਗਈ। ਹੋਰ ਭੈਣੇ ਬਾਲੀ, ਹੁਣ ਮੈਨੂੰ ਆਇਆ ਵੀ ਆ ਕੇ ਘਰ ਦਾ ਸਾਂਭ ਲੂਗੀ,
ਚਾਕਾ ਚੱਕ ਲੂਗੀ ਹੈਨਾ। ਮੈਂ ਤਾਂ ਹੁਣ ਤੈਨੂੰ ਪਤਾ ਹੀ ਆ ਗਿਆ ਕੀ ਹਾਲ ਆ ਮੇਰੇ ਗੋਡਿਆਂ ਕਰਕੇ ਹੈਨਾ। ਹਾਂ ਇਹ ਤਾਂ ਤੇਰੀ ਗੱਲ ਠੀਕ ਆ ਭੈਣੇ, ਚੱਲ ਘਰ ਸੰਭਾਲ ਲੂ ਭੈਣੇ, ਹੋਰ ਤਾਂ ਕੀ ਆ ਹੈਨਾ। ਨਹੀਂ ਭੈਣੇ ਮੈਨੂੰ ਤਾਂ ਚਾਹ ਨੀ ਚੱਕਾ ਜਾਂਦਾ ਜਾਣਾ ਵੀ ਤਾਂ ਹੈਨਾ। ਮੈਨੂੰ ਤਾਂ ਜਾਣੀ ਅੱਜ ਭੁੱਖ ਨਾ ਦੇ ਕੁਛ ਨੀ, ਖੁਸ਼ੀ ਚੜੀ ਪਈ ਇੰਨੀ। ਸਹੀ ਗੱਲ ਹੈ ਭੈਣੇ ਤੇਰੀ ਹੈਨਾ। ਕੋਈ ਨੀ ਆਪਾਂ ਅਸੀਂ ਆਪਣੇ ਲੱਕੀ ਨੂੰ ਵੀ ਅਸੀਂ ਲਿਆਵਾਂਗੇ ਵਿਆਹ ਕੇ। ਹਾਂ ਅਸੀਂ ਤੇ ਨਾਲੇ ਨਾ ਪਹਿਲਾਂ ਚੱਲ ਜੋ ਹੋ ਗਿਆ ਆਪਣੇ, ਹੁਣ ਆਪਾਂ ਰਲ ਮਿਲ ਕੇ ਰਹਾਂਗੀਆਂ। ਲੈ ਹੋਰ ਹੁਣ ਆਪਣੀਆਂ ਨੂੰਹਾਂ ਚ ਫੇਰ ਹੀ ਰਲ ਮਿਲਣ ਦਾ ਉਹ ਹੋਊਗਾ। ਨਹੀਂ ਮੈਨੂੰ ਉਹ ਹੀ ਲੱਗਦਾ ਸੀ ਵੀ ਜਾਣੀ ਤੂੰ ਮੇਰੇ ਤੇ ਖਾਰ ਖਾਣੀ ਆ, ਪਰ ਇਹ ਜੀ ਤਾਂ ਤੇਰੇ ਚ ਕੋਈ ਗੱਲ ਨਹੀਂ ਹੈਗੀ। ਮੈਂ ਕਿਉਂ ਖਾਰ ਖਾਊਂਗੀ ਭੈਣਾ, ਤੂੰ ਮੇਰੀ ਵੱਡੀ ਭੈਣ। ਹਾਂ ਨਹੀਂ ਉਹੀ ਤਾਂ ਗੱਲ ਆ, ਮੈਂ ਵੀ ਤੈਨੂੰ ਛੋਟੀਆਂ ਭੈਣਾਂ ਵਾਂਗੂ ਸਮਝਦੀ ਹਾਂ। ਨਹੀਂ ਉਹੀ ਵਹਿਮ ਪੈ ਜਾਂਦਾ ਭੈਣੇ, ਤੇਰੇ ਮਨ ਚੋਂ ਹੀ ਵਹਿਮ ਸੀ ਮੇਰੇ ਪ੍ਰਤੀ। ਚੱਲ ਉਹ ਤਾਂ ਮੇਰਾ ਹੁਣ ਨਿਕਲ ਗਿਆ, ਸਾਰਾ ਕੁਝ ਮੂਹਰੇ ਹੋ ਕੇ ਕਰਿਆ ਭੈਣੇ ਤੂੰ, ਸ਼ਾਬਾਸ਼ ਹੈ ਤੇਰੇ। ਤੇ ਮੈਂ ਅੱਗੇ ਤੋਂ ਨਹੀਂ ਐ ਸੋਚੀ ਜੇ ਵੀ ਤੂੰ ਮੇਰੇ ਦੇਖੋ ਨਹੀਂ ਲੱਗਦੀ ਜਾਂ ਖਾਰ ਖਾਣੀ ਆ। ਕਰਨਾ ਤਾਂ ਹੈਗੀ ਸੀ ਭੈਣੇ, ਰਵੀ ਤੇਰਾ ਪੁੱਤ ਹੋਇਆ ਕਿ ਮੇਰਾ ਹੋਇਆ, ਇੱਕੋ ਹੀ ਗੱਲ ਹੈ। ਇੱਕ ਦਾਦੇ ਦੇ ਪੋਤੇ ਨੇ, ਉਹੀ ਤਾਂ ਗੱਲ ਹੈ, ਕੋਈ ਫਰਕ ਨਹੀਂ ਹੈਗਾ ਆਪਣਾ। ਕੀ ਹੋ ਗਿਆ ਜੇ ਆਪਣੀ ਰੋਟੀਆਂ ਅੱਡ ਨੇ। ਹਾਂ ਇਹ ਤਾਂ ਹੈ ਭੈਣੇ ਤੇਰੀ ਗੱਲ, ਮਨ ਚ ਨਹੀਂ ਕੋਈ ਫਰਕ ਹੈਗਾ। ਨਹੀਂ ਤਾਂ ਮੈਨੂੰ ਘੋੜੀ ਉਹ ਦਿਸੀ ਜਾਂਦੀ ਕੋਨੀ ਜੀ ਬਣੀ ਬੈਠੀ, ਹੋਰ ਨੀ ਚੱਲੀ ਤਾਂ ਮੋਹੀ ਵਾ ਆਵੇ। ਮੇਰਾ ਤਾਂ ਜੀ ਕਰੇ ਵੀ ਹੁਣੀ ਨਾਲ ਲੈ ਜਾ, ਸੱਚੀ ਲੈ ਇੰਨਾ ਮੋਹ ਫਿਰ ਕੋਈ ਨਹੀਂ ਦਿੰਦੀ, ਆਪਾਂ ਤਾਂ ਚੁੰਨੀ ਚੜਾ ਲਿਓ। ਫਿਰ ਕਿਸੇ ਨੇ ਗੱਲ ਜੀ ਨਹੀਂ ਕਰੀ, ਆਇਆ ਲਿਜਾਣ ਦੀ ਆਪਾਂ ਲਈ ਜਾਈਏ ਵੀ ਆਪਾਂ। ਸੱਚ ਭੈਣੇ ਗੱਲ ਸੁਣ ਮੇਰੀ, ਆ ਦੋ ਚਾਰ ਘਰਾਂ ਦੇ ਲੱਡੂ ਤੇ ਪਤਾਸੇ ਤਾਂ ਦੇ ਦਿੰਦੇ ਗਵਾਂਢ ਚ। ਉਹ ਤਾਂ ਭੈਣੇ ਆਪਾਂ ਵੰਡਣੇ ਨੇ, ਮੈਂ ਤਾਂ ਰਵੀ ਦੇ ਭਾਪੇ ਨੂੰ ਦੁਕਾਨ ਤੇ ਭੇਜਤਾ ਵੀ ਤੂੰ ਲਿਆਈ ਦੇ ਤੇ ਵੰਡ ਤੂੰ ਆਈ, ਤੈਨੂੰ ਪਤਾ ਮੈਂ ਤੇ ਗੋਡਿਆਂ ਤੁਰਿਆ ਇੰਨਾਂ ਦਾ ਵਾਸਤਾ। ਅੱਛਾ ਚੱਲ ਕੋਈ ਨਾ, ਵੰਡ ਤਾਂ ਮੈਂ ਆਊ। ਮੇਰੀ ਗੱਲ ਸੁਣੋ, ਆਪਣੀ ਗਵਾਂਢਣ ਨਹੀਂ ਹੈਗੀ ਅਮਨ। ਅੱਛਾ ਹਾਂ, ਆਪਾਂ ਇਹਨਾਂ ਦੇ ਨਹੀਂ ਦਿੰਦੀਆਂ। ਕਿਉਂ ਗੁੱਸੇ ਹੋ ਜੂਗੀ? ਗੁੱਸੇ ਕੀ ਹੋਜੂ ਨਾ ਭੈਣੇ, ਆਪਾਂ ਨੀ ਦਿੰਦੀਆਂ ਇਹਨਾਂ ਦੇ, ਨਾ ਤੂੰ ਜਾਈ ਦੇਣ ਨਾ ਮੈਂ ਜਾਵਾਂ। ਜੇ ਇਹਨਾਂ ਦੇ ਲੱਡੂ ਦੇ ਆਏ ਨਾ ਆਪਾਂ ਸ਼ਗਨਾਂ ਦੇ, ਇਹ ਤਾਂ ਬਾਬਿਆਂ ਦੇ ਕੋਲੇ ਵਾਲਾ ਜਾਂਦੀ ਆਉਂਦੀ ਹੈ, ਤੁਰੀ ਫਿਰਦੀ ਹੈ, ਹੋਰ ਨਾ ਮੁੰਡੇ ਦਾ ਰਿਸ਼ਤਾ ਤੜਾ ਦੇ ਆਪਣੇ ਦਾ। ਨਾ ਮੈਂ ਤਾਂ ਕਾਹਨੂੰ ਜਾਣੇ, ਤਾਂ ਹੀ ਤੈਨੂੰ ਕਹਿੰਦੇ ਤੂੰ ਹੀ ਵੰਡਿਆ ਹੀ ਭੈਣੇ। ਇਹ ਤਾਂ ਬਾਲੀ ਚੰਦਰੀ ਹੈ ਆਪਣੇ, ਜਿਹੜੇ ਗਵਾਂਢੀ ਮੂੰਹ ਮੱਥੇ ਲੱਗਦੇ ਆ ਭੈਣੇ, ਸਾਰੇ ਸੁੱਖ ਜੀ ਮਨਾਉਂਦੇ ਆਪਣੇ ਵੀ ਵਧੀਆ ਹੋ ਗਿਆ ਵਧੀਆ, ਮੈਨੂੰ ਤਾਂ ਕਈਆਂ ਨੇ ਵਧਾਈਆਂ ਦੇਤੀਆਂ, ਉਹਨਾਂ ਨੂੰ ਤੂੰ ਵੰਡਿਆ ਹੀ। ਹਾਂ ਬਸ ਮੇਰੀ ਗੱਲ ਯਾਦ ਰੱਖੀ ਅਮਨ ਵਾਲੀ, ਇਹਦੇ ਕੋਲ ਤਾਂ ਕੋਈ ਭਾਫ ਹੀ ਨਾ ਕੱਢੀ। ਨਹੀਂ ਲੱਡੂ ਤਾਂ ਦੂਰ ਦੀ ਗੱਲ ਹੈ, ਇਹਨੂੰ ਦੇਣੇ ਨਾ। ਇੰਨਾ ਆਪਾਂ ਡਰਨ ਦੀ ਕੀ ਲੋੜ ਹੈ? ਨਾ ਕਹਿੰਦੀ ਡਰਨ ਦੀ ਕਿਰਾਰ, ਤੈਨੂੰ ਮੈਂ ਦੱਸੀ ਤੇ ਜਾਂਦੀ ਹਾਂ ਵੀ 100 ਬਾਬੇ ਕੋਲੇ ਜਾਂਦੀ ਆ ਉਹ, ਹੋਰ ਕੋਈ ਰੰਗ ਚ ਭੰਗ ਪਾ ਦੂਗੀ। ਲੈ ਦੇਖ ਲੈ ਇਹੋ ਜੀ ਹੈ ਲਾਹੌਰ, ਮੈਨੂੰ ਨਹੀਂ ਪਤਾ ਸੀ ਇਹਦੇ ਬਾਰੇ। ਇਹ ਤਾਂ ਬਾਲੇ ਤਾਂ ਕਿਤੇ ਵੀ ਕਰਾਉਂਦੀ ਹੈ, ਉਹਨਾਂ ਪਰ ਤੁਰੀ ਫਿਰਦੀ ਹੈ। ਹਾਂ ਦੇਖੀ ਭਾਪ ਨਾ ਕੱਢੀ ਇਹਦੇ ਕੋਲੇ ਕੋਈ ਨਹੀਂ ਕਰਦੀ। ਚਲ ਠੀਕ ਹੈ ਤੂੰ ਮੈਨੂੰ ਦੱਸਤਾ, ਨਹੀਂ ਤਾਂ ਮੈਂ ਤਾਂ ਕਮਲੀ ਪਹਿਲਾਂ ਹੀ ਦੱਸਦੀ ਉਹਨੂੰ। ਮੈਂ ਹੋਰ ਰਵੀ ਦਾ ਸਾਗਰ ਪਾਇਆ ਸੀ। ਲੈ ਚੰਗਾ ਭੈਣੇ, ਮੈਂ ਜਾਣੀ ਹੈ ਤੇ ਤੈਨੂੰ ਜਿਹੜਾ ਕੰਮ ਹੈ ਉਹਦੀ ਡਿਊਟੀ ਨਿਭਾ ਦੀ। ਹਾਂ ਹਾਂ ਕੋਈ ਗੱਲ ਨਹੀਂ ਭੈਣੇ, ਬੇਫਿਕਰ ਹੋ ਜਾ ਤੂੰ। ਹਾਂ ਠੀਕ ਹੈ, ਵੰਡ ਕੇ ਤਾਂ ਮੈਂ ਹੀ ਆਉਂਗੀ। ਵੇ ਜੇ ਕਿਤੇ ਭਾਗੇ ਵੰਡਣ ਹੁਣ ਅਮਨ ਜੀ ਕਿਤੇ ਠੂਣਾ ਭੰਨਦੇ ਕਿਸੇ ਗੱਲ ਦਾ, ਮੈਂ ਹੀ ਜਾਊਂਗੀ ਲੱਡੂ ਦੇਣ ਤਾਂ। ਭੈਣੇ ਮਿੰਦਰਾ ਕਰੀ ਹੈ? ਹਾਂ ਭੈਣੇ ਆ ਜਾ ਬਹਿ ਜਾ, ਲੰਘਿਆ ਵਧਾਂਗਾ ਤੈਨੂੰ, ਹੁਣ ਤੈਨੂੰ ਵੀ ਪਤਾ ਲੱਗ ਗਿਆ। ਨਾਲੇ ਭੈਣੇ ਜੇ ਤੂੰ ਹੀ ਦੱਸੇਂਗੀ ਤੇਰੇ ਰੇੜ ਪਾ ਤੇ ਮੈਨੂੰ ਪਤਾ ਹੀ ਨਹੀਂ ਲੱਗਣਾ। ਨਾ ਭੈਣੇ ਉਹ ਗੱਲ ਨਹੀਂ, ਉਹ ਹੀ ਇੰਨੀ ਜਲਦੀ ਨਾਲ ਗਿਆ ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ ਆਪ। ਕਮਲ ਵੀ ਭੈਣੇ ਮੈਨੂੰ ਇਹ ਦੱਸਦੀ ਸੀ, ਤੂੰ ਹੁਣ ਦੱਸ ਸੱਚੋ ਸੱਚ ਕਮਲ ਨੂੰ ਕੁੜੀ ਪਸੰਦ ਆ ਗਈ? ਆਹੋ ਲੈ ਕਮਲ ਨੂੰ ਪਸੰਦ ਆ, ਕੁੜੀ ਤਾਂ ਮੈਨੂੰ ਵੀ ਬੜੀ ਪਸੰਦ ਆਈ ਹੈ, ਤੇ ਵਿਆਹ ਤਾਂ ਮੁੰਡੇ ਨੇ ਕਰਾਉਣਾ, ਕਮਲ ਨੇ ਥੋੜੀ ਕਰਾਉਣਾ। ਆਹੋ ਭੈਣੇ ਰਿਸ਼ਤਾ ਤਾਂ ਮੁੰਡੇ ਨੇ ਕਰਵਾਉਣਾ, ਪਰ ਕਮਲ ਦੀ ਮੱਤ ਮਾਰੇਗੀ, ਭਲਾ ਚੰਨੀ ਚ ਕੀ ਕਮੀ ਸੀ ਜਿਹੜਾ ਗੂੰਗੀ ਕੁੜੀ ਨਾਲ ਰਿਸ਼ਤਾ ਜੋੜਿਆ ਈ। ਯਾ ਮੈਨੂੰ ਨਹੀਂ ਸਮਝ ਆਉਂਦੀ, ਕਿੱਧਰ ਗੂੰਗੀ ਕੁੜੀ ਕਿੱਧਰ ਚੰਨੀ ਕਿੱਧਰ ਕਮਲ, ਕੀ ਗੱਲਾਂ ਜਾਂ ਕਰੀਆਂ ਨੇ, ਮੈਨੂੰ ਕੋਈ ਪੱਲੇ ਤਾਂ ਪਾ ਦੇ ਮੈਨੂੰ ਕੁਛ। ਲੈ ਤੂੰ ਤਾਂ ਹੀ ਭਾਣੇ ਪੋਲੀ ਜੀ ਬਣੀ ਜਾਂਦੀ ਆ, ਤੁਸੀਂ ਕੱਲ ਚੰਨੀ ਦਾ ਸਾਗ ਨਹੀਂ ਪਾ ਕੇ ਆਏ ਉਹ ਗੂੰਗੀ ਕੁੜੀ ਨਾਲ? ਨਹੀਂ ਨਹੀਂ ਭੈਣੇ ਤੈਨੂੰ ਕੋਈ ਗਲਤ ਫਹਿਮੀ ਹੋਈ ਆ, ਸਾਗਨ ਕਮਲ ਦੇ ਮੁੰਡੇ ਦਾ ਨਹੀਂ ਪਿਆ, ਮੇਰੇ ਮੁੰਡੇ ਰਵੀ ਦਾ ਸਾਗਨ ਪਾ ਕੇ ਆਏ ਆ ਅਸੀਂ। ਅੱਛਾ ਅੱਛਾ, ਮੈਨੂੰ ਤਾਂ ਲੱਗਿਆ ਭੈਣੇ ਜਿਵੇਂ ਕਮਲ ਆਪਦੇ ਮੁੰਡੇ ਦਾ ਸਾਗਨ ਪਾ ਕੇ ਆਈ ਹੋਵੇ। ਆਹੋ ਆਹੋ ਭੈਣੇ ਮੈਨੂੰ ਕਮਲ ਕਹਿੰਦੀ ਸੀਗੀ ਵੀ ਮੈਂ ਆਪਦੇ ਮੁੰਡੇ ਦਾ ਰਿਸ਼ਤਾ ਖੜਾਲੇ ਕੀਤਾ, ਮੈਂ ਤਾਂ ਉਹਨੂੰ ਇਹ ਕਿਹਾ ਸੀ ਵੀ ਖੜਾਲੇ ਰਿਸ਼ਤਾ ਕੀਤਾ, ਕੁੜੀ ਤਾਂ ਜਮਾਂਦਰੂ ਗੂੰਗੀ ਹੈਗੀ। ਹਾਏ ਖੜਾਲ, ਤੂੰ ਕਿੰਨਾ ਦੀ ਗੱਲ ਕਰਦੀ ਆ ਭੈਣੇ, ਮੈਨੂੰ ਸਮਾਰ ਕੇ ਦੱਸ। ਖੜਾਲ ਭੈਣੇ ਮੈਂ ਉਹਨਾਂ ਦੀ ਗੱਲ ਕਰਦੀ ਆ, ਸਕੂਲ ਕੋਲੇ ਘਰ ਹੈ, ਕੱਲੀ ਕੱਲੀ ਕੁੜੀ ਹੈ, 10 ਕਿੱਲੇ ਉਹਨਾਂ ਨੂੰ ਬਾਹਣ ਆਉਂਦਾ, ਸਲਾਈ ਕਢਾਈ ਦਾ ਕੰਮ ਜਾਣਦੀ ਹੈ, ਤੂੰ ਦੱਸ ਮੁੰਡਾ ਹੁਣ ਆਪਦਾ ਕਿੱਥੇ ਮੰਗਿਆ? ਹਾਏ ਨੀ ਮੈਂ ਮਰ ਜਾ, ਫਿਰ ਕਮਲ ਤਾਂ ਮੇਰੇ ਨਾਲ ਧੋਖਾ ਕਰ ਗਈ। ਉੱਥੇ ਤਾਂ ਕਮਲ ਦਾ ਮੁੰਡਾ ਮੰਗਿਆ ਹੋਇਆ, ਤੇਰਾ ਮੁੰਡਾ ਕਦੋਂ ਮੰਗਿਆ? ਨੀ ਮੇਰੇ ਲੈ ਕੇ ਗਏ, ਉੱਥੇ ਸਾਗਨ ਅਸੀਂ ਪਾ ਕੇ ਆਏ ਆ। ਲੈ ਇਹ ਤਾਂ ਕਮਲ ਕਹਿੰਦੀ ਮੇਰਾ ਮੁੰਡਾ ਮੰਗਿਆ ਹੋਇਆ। ਉਹ ਮਰ ਜਾ, ਏਡਾ ਵੱਡਾ ਧੋਖਾ, ਤਾਂ ਹੀ ਸਿਆਣੇ ਕਹਿੰਦੇ ਹੁੰਦੇ ਨੇ ਕਿ ਸ਼ਰੀਕ ਤਾਂ
चाल खेड चल मैं तो इना की दसना सी तेन चल भेने मैं जानी हूं बुआ मर जा हूं की करा गे अच तो सागन भी पाया है अच तो नाल तैयार सी अगले कहते भी कहते दो चार दिन ठहर जू नी मैं मर जा मैं भी हूं सुधर गई आ देख ला ता ही मैं इनी मिठी हुई पई सी भी इन्होंने मुंडा फसा दिया मैं आप ना लै मैं ब्याह के किड्डी चलाक निकली मैं तो उही कुडर दी कुडरी रह गई इहदी गल्लां च ही आ गई मैं तो कमल दियां च चल रब तो देखदा कोई नी कर दिया कोई हीला मैं तो प्यो नू कहनी भी आ हुण की करिए किधर जाऊगा जवाक मेरा है करिया धराया सब ओही चाल है हूं लग गया मैनू पता हूं अखा खुल गई कोई नी मैं जाके करे पट दिया गुतनी भी आ की किता तू मेरे नाल है इना उन्हें आहो किता गा मेरे पुत्रा की बैर कढ लिया उन्हें पिछले युग का मैं तो वह करूं जिहड़ी उहदे ना करनी होवे खेत पे गधे नाल ना होई होवे वह करूं मैं कोई नहीं जानी हां मैं नी पापड़े नी कमल निकल बाहर नी कि मेरे पुत्र तेरा बगाड़ा सी कुछ बाहर निकल इधर आ बाहर निकल अंदर बड़ी बैठी है नी की हो गया महिंदर कुरे मेनू मैं कोई गूंगी बोली ता नी रौला पाई इन्नी है मैं तेनू गूंगी बोली नी कहा तू तो बहुत चलाक निकली कहते होंगे कि एक शरीक सिरे बन के नहीं ढुकता पर कसर कोई चढ़ता नहीं वो तू पूरी करती क्यों मैं की करता नी तू ए की किता आपदे मुंडे दा रिश्ता मेरे मुंडे नू करवाता तेरा की बगैड़ा सी कुत्तिए हराम जादिए हुण दस मैनू नी जिन्ना मैं सोचा सी तू तो तू दस गुणे माड़ी निकली जिनी तू उत्ते उन्नी धरती च दस कुंडली मारी बैठी मेरे घर ते असी तेरा की बगैड़ा सी नहीं मैं कड़े धक्के नाल हाथ फड़ के लैके गई सी उत्ते तो सानू नोटा दा लालच सी भी 20 लाख रुपया डिगूगा करे हुण मैनू आके दोस दिनी है उदो देख दे तुसी थोड़े करदा कौन सी नंगा दे चढ़ी है मेरे सर ते आके इत्थे तू ज्यादा ना बोल मैनू पता सारा कम तेरा ही है ढकी रह तू ना जो मैं कुड़ी नू बुलाउन लगी पुछन लगी कुछ उदो भज के बोल पी भी कि पोल ना खुल जाए मेरी नहीं आहो मैं तो किया सारा कुछ बस तेरा पुत ऐसे दे लैके सिल फेंडर होर तेरे पुत नू केड़ा रिश्ता होन लग्या सी तेरे पुत दे कर्मा च ता गुंगी हुई है क्यों मेरे पुत ने की पाप करे हो सी कोई गल सुन ला जे मेरे मुंडे बारे कुछ बोलिए ना बद कट ते गुतनी पट दू चप्पला मार मार मुंह ढा दू ए देख ला खबरदार हो जे मेरे मुंडे बारे कुछ बोलिए ता गल सुन लो मेरी जे अगे तो कोई बोली ना ये गलबात मेरे मुंडे बारे साव ला रही फिर तू तेरे ना बनाऊ की मैं कर दी है पखंड जे आ देख लो जी तुहाडी भरजाई की हाल करी जांदी है मेरे नाल ये की जलूस कड्डा है कड्डा ना देख ला भाई कदों नी लड़ी आंदी है मेरे नाल ये की जलूस कड्डा तुसी उठो आ देख लो वीर जी थानू किवें बोलदी है भाई तो मैं धक्का ही दिता है जे मेरा बस जाता ना गुत्त फड़ के सारे पिंड उत्तों दी गेड़ा दबा दी मैं दा जिहड़ी गल तों मैं डरदा सी ना मैनूं लगदा उही गल होगी इहनां नूं पता लग गया हो तां ही बोली जांदी आ आपां इह करदे आ पोछकदे ने ना इहनूं परे लै जांदे आ नहीं गल होर वधूगी लै भाभी आ जा आपां बहि के गल करदे ना जिहड़ी गल आ क्यों गल होई जांदी आ अपने घर वाली गल आ आ मेरी भाभी सुण लै गल की करदा इह गल तां इह सुण लै आ आ इहदी सुण के मैं रज गई तू की करेगा भाई भाभी की गल हुई मैंने दसता सही तू बड़ा भोला नवन थोड़ी दोनों की मिली भुगत है मैं सब जान दी थोड़िया गल्ला एदी के इन्नी हिम्मत सी भी साढ़े घर अग ला आंदी तू भी ए मगर लग्या पै यह तीमियां घर बेच के खा जांदियां ओ बस भाभी चुप ही कर जा तू की कही जाने मैनू तेरी गल्लां दी समझ नहीं आती इधर आ बैठ के गल की है चल एदी गल सुन ला तू चुप चुप कर दा गल सुन ला जी की कहदा तू चुप करके बह जा ओहो गल तो सुन ला भाभी इधर आ गल ही नहीं सुनती गुस्से से गुस्सा